ਅਕਾਲ ਜੀ। ਅੱਜ ਅਸੀਂ ਤੁਹਾਨੂੰ ਬਚੇ ਹੋਏ ਚਾਵਲ ਦੇ ਕੁਰਕੁਰੇ ਚਾਵਲਾਂ ਦਾ ਅਸੀਂ ਪੇਸਟ ਬਣਾ ਲਿਆ ਆ। ਅਸੀਂ ਹੁਣ ਬਚੇ ਹੋਏ ਚੌਲਾਂ ਨੂੰ ਪੀ ਲਿਆ ਆ। ਹੁਣ ਅਸੀਂ ਇਹਦੇ ਵਿੱਚ ਹੋਰ ਸਮਾਨ ਪਾਵਾਂਗੇ। ਦੋ ਚਮਚੇ ਪਾਵਾਂਗੇ ਕਰਿਆਟੀ ਦੇ, ਥੋੜਾ ਜਿਹਾ ਨਮਕ ਸਵਾਦ ਅਨੁਸਾਰ, थोड़ी जी काली मिर्च, थोड़ी जी लाल मिर्च, थोड़ी जी देगी मिर्च, थोड़ी जी हल्दी, थोड़ा जिहा धनिया मसाला, थोड़ा जिहा जीरा मसाला, थोड़ा जिहा काला लूण। हुण इहनूं असीं मिक्स कर लवांगे। घर विच जो असीं चौल बनाउंदे आ कोली क तां बचे ही जांदी आ, ਉਹ ਤੁਸੀਂ इस्तेमाल कर सकते हो किसी भी रूप च। इन चंगी तरह मिक्स कर लेना। पेस्ट साडा तैयार हो गया। असीं हुण तेल पावांगे कढ़ाई च। तेल गरम होण नूं रख देवांगे। उन्ना चिर असीं लिफाफे च पेस्ट पावांगे। आ साडे कोल लिफाफा सी साफ ही सीगा, असीं इहदे विच पा के बनावांगे। ਅਸੀਂ ਇਹਨੂੰ ਬਰੀਕ ਜਿਹਾ ਕੱਟ ਲਵਾਂਗੇ। ਤੇਲ ਸਾਡਾ ਗਰਮ ਹੋ ਗਿਆ ਆ।
ਅਸੀਂ 2 ਵਾਰੀ ਪਾਵਾਂਗੇ। ਕੁਰਕਰੇ ਸਾਡੇ ਹਜੇ ਨਰਮ ਆ। ਕੁਰਕਰੇ ਸਾਡੇ ਤਿਆਰ ਹੋ ਗਏ ਬਣ ਕੇ। ਅਸੀਂ ਫੇਰ ਦੁਬਾਰਾ ਇੱਕ ਵਾਰੀ ਪਾਵਾਂਗੇ। ਤੁਸੀਂ ਘਰ ਵਿੱਚ ਆਸਾਨ ਤਰੀਕੇ ਨਾਲ ਬਣਾ ਸਕਦੇ ਕੁਰਕਰੇ। ਬਾਜ਼ਾਰ ਜਾਣ ਦੀ ਤੁਹਾਨੂੰ ਲੋੜ ਨਹੀਂ ਹੈਗੀ। ਸਮਾਨ ਕੁਝ ਵੀ ਨਹੀਂ ਲੱਗਦਾ, ਥੋੜਾ ਹੀ ਸਮਾਨ ਲੱਗਦਾ ਇਹਨੂੰ। ਕੁਰਕਰੇ ਸਾਡੇ ਬਣ ਕੇ ਤਿਆਰ ਹੋ ਗਏ ਆ। ਥੋੜਾ ਚਿਰ ਵਾਸਤੇ ਠੰਡੇ ਹੋ ਲੈਂਦੇ ਹਨ। ਕਿੰਨੇ ਕ੍ਰਾਂਚੀ ਬਣੇ ਆ ਕੁਰਕਰੇ। ਘਰ ਵਿੱਚ ਤੁਸੀਂ ਵੀ ਬਣਾ ਸਕਦੇ ਆ ਕ੍ਰਾਂਚੀ ਕੁਰਕਰੇ। ਕੁਰਕਰੇ ਬਹੁਤ ਹੀ ਚੰਗੇ ਬਣੇ ਆ। ਸਵਾਦ ਵੀ ਬਹੁਤ ਚੰਗਾ ਇਹਦਾ। ਘਰ ਤੁਸੀਂ ਆਸਾਨ ਤਰੀਕੇ ਨਾਲ ਬਣਾ ਸਕਦੇ ਆ ਕਮ ਸਮਾਨ ਵਿੱਚ।